अगर बोलोगे पैसा शोर मचाता है आज, चलो सुनाई देता हूँ। नहीं पता कि कल मैंने ऐसा क्या खाया जिसने रिएक्ट किया। मतलब रात में यहाँ हो रही थी सीने में जलन और मेरे साबुन में हल्दी चंदन। तो फिलहाल करते हैं दोस्तों नए ब्लॉग की शुरुआत। गुड मॉर्निंग यू ब्यूटीफुल पीपल, दिस इज जेसन की हालचाल, सत श्री अकाल। और आपको पता लग ही चुका है कि इट्स अ येलो like I'm floating through the air. Ain't I feel like holding all of it closely? I'm bleeding innocent, I feel a discontent. I'm finally facing it all, fearless. ਜਿਹੜੇ ਸਾਡਾ ਬਾਤ ਛੋਟ ਮੰਨਦੇ ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਠੀਕ ਆਖਦੀ ਨੀ ਤੇਰੇ ਹੁੱਟ ਦੇ ਨੇ ਮੁੰਡੇ ਮੈਨੂੰ ਘੋਟ ਮਾਰਦੇ ਸ਼ਹਿਰ ਦੀ ਪੁਲਿਸ ਮੈਨੂੰ ਠੀਕ ਆਖਦੀ ਨੀ ਤੇਰੇ ਹੁੱਟ ਦੇ ਨੇ ਮੁੰਡੇ ਮੈਨੂੰ ਘੋਟ ਮਾਰਦੇ ਯਾਰ ਵੇਖ ਲਾ ਸਨੱਟ ਐਂਟੀ
ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ